दंडोत बंदन बंदन अनेक बार सर्व कला समरथ डोलन ते राखा प्रभु नानक दे नानक दे नानक दे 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 कबीर रामे राम कहो कबीर रामे राम कहो कबीर रामे राम कहो कहबे माहे बेक कहबे माहे बेक रामे रामे राम कहो कबीर रामे राम कहो एक अनेक मिल गया एक अनेक मिल गया एक समाना एक एक समाना रामे राम कहो कबीर रामे
राम कहो कहबे माहे कहबे माहे बबे कहबे माहे बबे रामे राम कहो रामे राम कहो कबीर रामे राम कहो कबीर रामे राम कहो राम जपो जी ऐसे ऐसे राम जपो जी ऐसे ऐसे राम राम बोल बोल राम राम बोल बोल खोजते बड़भागी राम राम बोल राम राम रामे राम कहो राम राम बोल राम राम त्यागो मन के सगल काम बोल राम राम त्यागो मन के सगल काम राम गोविंद जपेंदिया राम गोविंद जपेंदिया होआ मुख पवित्र होआ मुख पवित्र रामे राम कहो कहबे माहे बबेक कहबे माहे बबेक एक अनेक मिल गया एक अनेक मिल गया सब घट राम बोले अनेक मिल गया सब घट राम बोले राम बोले राम बिना को बोले एकलु माटी कुंचर चीटी भजन है बोना नारे अस्थावर जंगम कीट पतंगम अस्थावर
अस्थावर जंगम कीट पतंगम घट घट राम समान रे। घट घट राम समान रे सभे घट राम बोल एक अनेक मिल गया। रामे राम कहो राम के दिन रात हर पल राम नल जुड़िया रहे। रसना गीती बोलत राम तेरी रसना राम राम कहंदिया राम विच भिज जाए उन्हों सुभा बन जाए आदत बन जाए राम कहन दे। रामे राम कहो पर अगले पास शर्त रख देते हैं पर कह बे मैं बबेक पिछली बार दा श्लोक भी बाबा कबीर जी दा इस सब्जेक्ट विच उसनु हुण होर खोलिया ने। पिछली बार सी कि राम कहन में भेद है राम कहन विच बड़ा अंतर है भेद है फर्क है। हर एक नु राम कहन दा पता ही नहीं। राम कहने में भेद है ते जेड़ी चीज दा भेद होवे उत्थे विचार करनी पैंदी। ता मैं एक विचार सोई राम सबै कहे दुनिया कहंदी है राम राम एक वखरा विषय बेस। असी श्री गुरु ग्रंथ साहिब विच्चों राम किस रूप विच देखना है पछाणना है पर चलो अज अपना है सब्जेक्ट नहीं। अगे प्रोग्राम एक बाबा कबीर जी दी बाणी दा हुंदा सी दूजे दिन खुले विचारां दा हुंदा सी उसी फिर उस चीज विच जिन्हों होर स्पष्ट करना हो दूजे दिन सब्जेक्ट लिखता से पर चलो जो गुरु समा बख्शे। कहते ने दुनिया के लोग राम राम कहते ने पर कौतक हार तमाशा रामलीला खेडन वाले नाटक खेडन वाले भी राम कहते ने। दोहां विच फर्क है राम कहने में भेद है सोई राम सभा कहे सोई कौतकार। हुण अज दा श्लोक उहनूं होर स्पष्ट करना है। कहिंदा मैं उह जिहड़ा भेद है ना उह समझाना चाहना। बाबा कबीर कहिंदे उत्थे कहता सी भेद है फर्क है। हुण मसला आ गया बाबा कबीर जी की फर्क है की भेद है। कहिण लगे राम मैं राम कहो कबीर राम में राम कहो कह मैनू कोई दरा पर कह बे मैं बबेक तेरे राम कहन तो पहला तैनू विचार करनी चाहिए पछाण लेना चाहिए। बबेक कहंदे ने ज्ञान नू विचार भरी मत नू बुद्धि नू। कहन लगे राम कहन लग्यां बबेक तो कम लै विचार तो ज्ञान तो कम लै ते पछाण तू किन्नू राम कह रहा है। कह बे मैं बबेक
ਪਿਛਲੀ ਵਾਰ ਸਿਰਫ ਇੰਨਾ ਕਹਿ ਕੇ ਛੱਡ ਦਿੱਤਾ ਸੀ ਕਿ ਭੇਦ ਹੈ, ਰਾਮ ਕਹਿਣ ਮੈਂ ਭੇਦ ਹੈ, ਐਤਕੀ ਹੋਰ ਸਪਸ਼ਟ ਕੀਤਾ ਨੇ। ਕਹਿੰਦੇ ਨੇ ਫਰਕ ਇਹ ਹੈ ਕਿ ਏਕ ਅਨੇਕ ਮਿਲ ਗਿਆ, ਇੱਕ ਰਾਮ ਉਹ ਹੈ ਜਿਹੜਾ ਹਰ ਇੱਕ ਦੇ ਵਿੱਚ ਬੈਠਾ ਹੈ, ਹਰ ਥਾਂ 'ਤੇ ਬੈਠਾ ਹੈ, ਹਰ ਇੱਕ ਵਿੱਚ ਮਿਲ ਗਿਆ ਹੈ, ਮਿਕਸ ਸਮਾ ਗਿਆ ਹੈ। ਅਤੇ ਏਕ ਸਮਾਨਾ, ਏਕ ਇੱਕ ਸਾਰਿਆਂ ਵਿੱਚ ਨਹੀਂ ਸਮਾਇਆ, ਉਹ ਵੱਖਰਾ ਹੈ। ਉਹਦੇ ਭਰਾ ਦਾ ਨਾਮ ਵੀ ਰਾਮ ਨਹੀਂ ਲਛਮਣ ਹੈ, ਉਹਦੇ ਭਰਾ ਦਾ ਨਾਮ ਵੀ ਭਰਤ ਹੈ, ਉਹਨੂੰ ਕੋਈ ਰਾਮ ਨਹੀਂ ਕਹਿੰਦਾ, ਲਛਮਣ ਹੀ ਆਖਦੇ ਨੇ, ਭਰਤ ਹੀ ਆਖਦੇ ਨੇ। ਉਹ ਕਿਉਂਕਿ ਇੱਕ ਸਰੀਰ ਵਿੱਚ ਬੈਠਾ ਹੈ। ਅਤੇ ਕਹਿਣ ਲੱਗੇ ਜਿਹੜਾ ਇੱਕ ਸਰੀਰ ਵਿੱਚ ਬੈਠਾ ਹੋਵੇ ਉਹ ਸਰੀਰਧਾਰੀ ਅਵਿਨਾਸ਼ੀ ਨਹੀਂ ਹੋ ਸਕਦਾ, ਜਿਹੜਾ ਅਵਿਨਾਸ਼ੀ ਸਾਰਿਆਂ ਵਿੱਚ ਬੈਠਾ ਹੈ। ਸਾਰੀ ਕੁਦਰਤ ਤਾਂ ਹਮੇਸ਼ਾ ਉਸ ਮਾਲਕ ਕਰਤੇ ਦੀ ਕੁਦਰਤ। ਮੈਂ ਇੱਕ ਵਾਰੀ ਬਹੁਤ ਦੇਰ ਹੋਈ ਆਸਾ ਦੀ ਵਾਰ ਦੇ ਕੀਰਤਨ 'ਚ ਵੀ ਇਹ ਗੱਲ ਕਹੀ ਸੀ ਵੀ ਕਿੱਡੀ ਅਜੀਬ ਗੱਲ ਹੈ, ਇੱਕ ਪਾਸੇ ਆਖਦੇ ਨੇ ਕੂੜ ਰਾਜਾ ਕੂੜ ਪ੍ਰਜਾ ਕੂੜ ਸਭ ਸੰਸਾਰ, ਦੂਜੇ ਪਾਸੇ ਆਖਦੇ ਨੇ ਸੱਚੇ ਤੇਰੇ ਖੰਡ ਸੱਚੇ ਬ੍ਰਹਿਮੰਡ, ਦੋਨੋਂ ਆਸਾ ਦੀ ਵਾਰ ਦੇ ਸਲੋਕ ਕੀਤੀ ਸੀ ਕਿ ਮੇਰੇ ਮਾਲਕ ਕਰਤੇ ਨੇ ਇੱਕ ਐਸੀ ਕਹਾਣੀ ਰਚੀ ਹੈ ਜਿਹਦੇ ਪਾਤਰ ਬਦਲਦੇ ਨੇ, ਉਹ ਕੂੜ ਨੇ, ਕਹਾਣੀ ਕੰਟੀਨਿਊ ਹੈ, ਬ੍ਰਹਿਮੰਡ ਕੰਟੀਨਿਊ ਹੈ, ਉਹ ਸੰਸਾਰ ਇੱਕ ਰਸ ਚੱਲ ਰਿਹਾ। ਪਰ ਉਹਦੇ ਵਿੱਚ ਆਇਆ ਹੋਇਆ ਹਰ ਪਾਤਰ ਆਪਣਾ ਪਾਰਟ ਕਰਕੇ ਤੁਰ ਜਾਂਦਾ, ਉਹ ਕੂੜ ਹੈ, ਦੋਵਾਂ ਵਿੱਚ ਅੰਤਰ। ਇਸ ਲਈ ਜਿਹੜਾ ਸਾਰਿਆਂ ਵਿੱਚ ਸਮਾਇਆ ਹੋਇਆ ਉਹ ਤਾਂ ਕਦੀ ਖਤਮ ਹੋਣਾ ਹੀ ਨਹੀਂ, ਕੋਈ ਨਾ ਕੋਈ ਪਾਤਰ ਤਾਂ ਹੈ ਇੱਥੇ। ਏਕ ਅਨੇਕ ਮਿਲ ਗਏ, ਸਾਰਿਆਂ ਵਿੱਚ ਸਭੇ ਘੱਟ ਰਾਮ ਬੋਲਿਆ, ਉਹ ਰਾਮ ਜਿਹੜਾ ਸਾਰਿਆਂ ਵਿੱਚ ਬੈਠ ਵੱਸ ਰਿਹਾ। ਅਤੇ ਏਕ ਸਮਾਣਾ, ਏਕ ਉਹ ਇੱਕ ਵਿੱਚ ਵੱਸ ਰਿਹਾ। ਹੁਣ ਤੂੰ ਸੋਚ, ਤੂੰ ਕਿਹੜੇ ਰਾਮ ਨੂੰ ਜਪ ਰਿਹਾ ਹੈ, ਕਹਿ ਬੇਮਾਏ ਵਿਵੇਕ ਵਿਚਾਰਨ ਦੀ ਲੋੜ ਹੈ। ਹੁਣ ਜਿਹੜਾ ਇੱਕ ਵਿੱਚ ਵੱਸ ਰਿਹਾ ਉਹਦਾ ਨਾਮ ਰਾਮ ਬਾਪੂ ਨੇ ਰੱਖਿਆ, ਦਸ਼ਰਥ ਨੇ ਰੱਖਿਆ, ਉਹਨੇ ਲਛਮਣ ਦਾ ਨਾਂ, ਦੂਜੇ ਪੁੱਤਰ ਦਾ ਨਾਂ ਕਿਉਂ ਨਹੀਂ ਰਾਮ ਰੱਖ ਦਿੱਤਾ? ਕਿਉਂਕਿ ਦਸ਼ਰਥ ਦੇ ਮਾਤਾ ਕੁਸ਼ਲਿਆ ਦੇ ਹੱਥ ਵਿੱਚ ਹੈ, ਬਾਪੂ ਨੇ ਨਾਮ ਰੱਖਿਆ ਰਾਮ। ਪਰ ਕਿਹੜੀ ਅਜੀਬ ਗੱਲ ਹੈ, ਜਿਹੜਾ ਰਾਮ ਸਾਰਿਆਂ ਵਿੱਚ ਸਮਾਇਆ ਹੋਇਆ ਹੈ ਉਹਦਾ ਤਾਂ ਕੋਈ ਮਾਈ ਬਾਪ ਹੀ ਨਹੀਂ, ਉਹਦਾ ਨਾਮ ਰਾਮ ਕਿਹਨੇ ਰੱਖਿਆ? ਸਤਿਗੁਰੂ ਬਾਣੀ ਕਹਿੰਦੇ ਸਾਡੇ ਸਾਰੇ ਭੁਲੇਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੂਰ ਕਰਦੀ, ਸਾਨੂੰ ਭਰਮ ਵਿੱਚ ਨਹੀਂ ਰਹਿਣ ਦਿੰਦੀ। ਸਤਿਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ ਸਾਰਿਆਂ ਵਿੱਚ ਵੱਸਦਾ ਹੈ, ਇਸ ਘਰ ਵਿੱਚ, ਇਸ ਮਹਿਲ ਵਿੱਚ, ਇਸ ਮੰਦਰ ਵਿੱਚ ਕੌਣ ਬੈਠਾ ਸਾਨੂੰ ਪਤਾ ਹੀ ਨਹੀਂ, ਇਹ ਮੰਦਰ ਮੈਂ ਕੌਣ ਵਸਾਈ, ਅੰਕਾਂਤ ਨ ਕੋਊ ਪਾਈ, ਉਹਨੂੰ ਅਸੀਂ ਜਾਣਦੇ ਹੀ ਨਹੀਂ। ਪਰ ਕਹਿਣ ਲੱਗੇ ਜੇ ਕਦੀ ਉਹਦੇ ਵੱਲ ਦੇਖੀਏ ਤਾਂ ਨਾ ਉਹ ਜੋਗੀ, ਨਾ ਅਵਧੂਤਾ, ਨਾ ਉਸ ਮਾਏ, ਨਾ ਕਾਹੂ ਪੂਤਾ, ਨਾ ਉਹਦੀ ਕੋਈ ਮਾਂ ਹੈ, ਨਾ ਉਹ ਕਿਸੇ ਦਾ ਪੁੱਤਰ ਹੈ। ਪਰ ਜਿਹੜਾ ਰਾਮ ਦਾ ਦਸ਼ਰਥ ਨੇ ਨਾਮ ਰੱਖਿਆ ਹੈ ਰਾਮ, ਉਹ ਤਾਂ ਕੁਸ਼ਲਿਆ ਦਾ ਪੁੱਤਰ ਹੈ, ਉਹਦੀ ਮਾਂ ਹੈ, ਉਹਦਾ ਬਾਪ ਹੈ। ਇੱਥੇ ਗੁਰੂ ਕਹਿੰਦੇ ਨੇ ਮੈਂ ਉਹਦੇ ਰਾਮ ਦੀ ਗੱਲ ਕਰਨਾ ਜਿਹਦਾ ਨਾ ਉਹ ਜੋਗੀ, ਨਾ ਅਵਧੂਤਾ, ਨਾ ਉਸ ਮਾਏ, ਨਾ ਕਾਹੂ ਪੂਤਾ, ਉਹ ਕਿਸੇ ਦਾ ਪੁੱਤਰ ਹੀ ਨਹੀਂ, ਨਾ ਉਹ ਕਿਸੇ ਦਾ ਮਾਂ ਬਾਪ ਦਾ ਪੁੱਤਰ, ਉਹਦਾ ਪਿਤਾ ਵੀ ਕੋਈ ਨਹੀਂ। ਹਾਂ, ਉਹ ਸਾਰਿਆਂ ਦਾ ਮਾਂ ਬਾਪ ਹੈ, ਕਰਤਾ ਹੈ। ਇਸ ਲਈ ਦੋਹਾਂ ਰਾਮ ਕਹਿਣ ਲੱਗਿਆਂ ਚੰਗੀ ਤਰ੍ਹਾਂ ਪਛਾਣ ਕਰ, ਜਿਹੜਾ ਜਨਮਦਾ ਹੈ। ਔਰ ਇਹੋ ਕਾਰਨ ਹੈ, ਮੈਂ ਇਹ ਕਰਾਂ, ਇਤਿਹਾਸ
ਸਰੀਰ ਧਾਰੀਆਂ ਦਾ ਹੁੰਦਾ ਹੈ। ਰੱਬ ਦਾ ਇਤਿਹਾਸ ਕੋਈ ਨਹੀਂ। ਹਾਂ, ਉਹ ਅਹਿਸਾਸ ਹੈ। ਅਹਿਸਾਸ ਅਤੇ ਇਤਿਹਾਸ ਵਿੱਚ ਬੜਾ ਫਰਕ ਹੈ। ਇਤਿਹਾਸ ਕੋਈ ਲਿਖਦਾ ਹੈ ਤਾਂ ਉਹਨੂੰ ਜਨਮ ਚਾਹੀਦਾ ਜਿਹਦਾ ਇਤਿਹਾਸ ਲਿਖ ਰਿਹਾ। ਇਸ ਤਰੀਕ ਨੂੰ ਉਹ ਜਨਮ ਹੋਇਆ, ਉੱਥੋਂ ਇਤਿਹਾਸ ਸ਼ੁਰੂ ਹੋਇਆ ਅਤੇ ਜਦੋਂ ਇਤਿਹਾਸ ਖਤਮ ਹੁੰਦਾ ਹੈ ਉਸਦੀ ਮੌਤ ਲਿਖ ਦਿੰਦਾ ਹੈ। ਇਤਿਹਾਸ ਬਣਦਾ ਹੀ ਜਨਮ ਤੋਂ ਮਰਨ ਤੱਕ ਹੈ। ਹੁਣ ਪ੍ਰਭੂ ਦਾ ਜਨਮ ਮਰਨ ਕੋਈ ਦੱਸ ਨਹੀਂ ਸਕਦਾ। ਨਿਰੰਕਾਰ ਪ੍ਰਭ ਸਦਾ ਸਲਾਮਤ ਗੁਰਬਾਣੀ ਆਖ ਰਹੀ ਹੈ। ਨਿਰੰਕਾਰ ਪ੍ਰਭ ਸਦਾ ਸਲਾਮਤ ਕਹਿ ਨਾ ਸਕੇ ਕੋ ਤੂੰ ਕਦ ਕਾ ਤੇਰਾ ਇਤਿਹਾਸ। ਔਰ ਇਹੋ ਕਾਰਨ ਹੈ ਨਾ ਇਤਿਹਾਸਕ ਸਥਾਨ ਵੀ ਸਰੀਰ ਧਾਰੀਆਂ ਦੇ ਹਨ, ਰੱਬ ਦਾ ਕੋਈ ਇਤਿਹਾਸਕ ਸਥਾਨ ਨਹੀਂ। ਜਿਨ੍ਹਾਂ ਦੇ ਤਨ ਨੇ, ਸਰੀਰ ਨੇ। ਔਰ ਇਹੋ ਕਾਰਨ ਹੈ, ਮੈਂ ਇੱਕ ਵਾਰ ਕੀਤੀ ਸੀ, ਨਾਨਕ ਨਾਮ ਜਿਹੜਾ ਹੈ ਉਹ ਬਾਬੇ ਕਾਲੂ ਨੇ ਰੱਖਿਆ ਹੈ ਅਤੇ ਨਾਨਕ ਵਿੱਚ ਗੁਰੂ ਸਮਾਇਆ ਹੈ। ਇਸ ਲਈ ਦੋ ਨਾਂ ਇਕੱਠੇ ਹੋਏ ਨੇ, ਗੁਰੂ ਨਾਨਕ। ਜੇ ਬਾਬੇ ਕਾਲੂ ਦੇ ਘਰ, ਮਾਤਾ ਤ੍ਰਿਪਤਾ ਦੇ ਘਰ ਪੈਦਾ ਹੋਇਆ ਹੈ ਤਾਂ ਨਾਨਕ ਪੈਦਾ ਹੋਇਆ ਹੈ, ਗੁਰੂ ਨਹੀਂ। ਗੁਰੂ ਤਾਂ ਉਹਦੇ ਵਿੱਚ ਸਮਾਇਆ ਹੈ। ਹਾਂ, ਉਹ ਤਨ, ਉਹ ਸਰੀਰ ਪਵਿੱਤਰ ਹੋ ਜਾਂਦਾ ਜਿਹਦੇ ਵਿੱਚ ਗੁਰੂ ਸਮਾ ਜਾਂਦਾ ਹੈ। ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿੱਥੇ ਮੇਰਾ ਗੁਰ ਧਰੇ ਵਿਖਾ। ਉਹ ਸਰੀਰ ਥਾਨ ਪਵਿੱਤਰ ਹੋ ਜਾਂਦਾ। ਕਹਿਣ ਲੱਗੇ, ਪਰ ਇੱਕ ਖਿਆਲ ਕਰਿਓ, ਰੱਬ ਦਾ ਇਤਿਹਾਸ ਇਸੇ ਲਈ ਇਤਿਹਾਸਕ ਅਸਥਾਨ ਕਿਸੇ ਲਈ ਇਸੇ ਲਈ ਕੋਈ ਨਹੀਂ। ਸਰੀਰ ਧਾਰੀਆਂ ਦੇ ਸਭ ਦੇ ਹਨ, ਹਰ ਗੁਰੂ ਦੇ ਜਾਮੇ ਦਾ ਵੀ ਹੈ। ਨਨਕਾਣਾ ਸਾਹਿਬ ਅਸੀਂ ਜਾਣਿਆ ਜਾਮੇ ਦਾ ਇਤਿਹਾਸ ਹੈ। ਅਨੰਦਪੁਰ ਸਾਹਿਬ ਅਸੀਂ ਜਾਣਿਆ ਜਾਮੇ ਦਾ ਇਤਿਹਾਸ ਹੈ, ਰੱਬ ਦਾ ਨਹੀਂ। ਹਾਂ, ਰੱਬ ਗੁਰੂ ਵਿੱਚ ਸਮਾਇਆ ਹੋਇਆ ਹੈ। ਇਸੇ ਲਈ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀਂ ਭੇਦ। ਉਹਦੇ ਵਿੱਚ ਸਮਾਇਆ ਹੋਇਆ ਹੈ, ਗੁਰੂ ਵਿੱਚ ਇੱਕ ਰੂਪ ਹੋ ਚੁੱਕਾ ਹੈ। ਪਰ ਇੱਕ ਖਿਆਲ ਕਰਿਓ, ਜਦੋਂ ਕੋਈ ਇੱਕ ਰੂਪ ਹੁੰਦਾ ਹੈ ਨਾ, ਉਦੋਂ ਫਰਕ ਇਹ ਪੈਂਦਾ ਹੈ ਕਿ ਦੇਖੋ, ਸਤਿਗੁਰੂ ਨੇ ਬਾਣੀ ਵਿੱਚ ਆਪਣੀ ਰਸਨਾ ਤੋਂ ਕਹਿ ਦਿੱਤਾ ਵੀ ਨਦੀ ਜਿਹੜੀ ਹੈ ਸਮੁੰਦਰ ਵਿੱਚ ਰਲ ਗਈ, ਇੱਕ ਰੂਪ ਹੋ ਗਈ। ਪਰ ਉਹ ਜਦੋਂ ਰਲ ਗਈ ਸਮੁੰਦਰ ਵਿੱਚ, ਉਦੋਂ ਉਹਨੂੰ ਵੱਖਰਾ ਨਦੀ ਕਿਸੇ ਨਹੀਂ ਆਖਿਆ ਵੀ ਆਹ ਪਾਣੀ ਨਦੀ ਦਾ ਹੈ, ਉਹ ਸਮੁੰਦਰ ਹੀ ਹੋ ਗਈ। ਇਸ ਲਈ ਮੇਰਾ ਰੱਬ ਅਦਿੱਖ ਹੈ, ਮੇਰਾ ਰਾਮ ਉਹ ਹੈ ਜਿਹੜਾ ਇੱਕ ਅਨੇਕਾਂ ਮਿਲ ਗਿਆ, ਜਿਹੜਾ ਅਨੇਕਾਂ ਵਿੱਚ ਮਿਲਿਆ ਹੈ। ਇਸੇ ਲਈ ਉਹਦਾ ਇਤਿਹਾਸ ਕੋਈ ਨਹੀਂ, ਉਹ ਕੇਵਲ ਅਹਿਸਾਸ ਹੈ। ਹੁਣ ਦੇਖਣਾ ਇਹ ਹੈ ਕਿ ਉਹ ਕਰਤਾ ਵੀ ਹੈ, ਕਿਰਤ ਨਹੀਂ। ਉਹਨੇ ਸਭ ਕੁਛ ਬਣਾਇਆ, ਪਰ ਅਸੀਂ ਵਿਵੇਕਹੀਨ ਹੋ ਕੇ, ਨਾ ਜਾਣਨ ਕਰਕੇ, ਜਦੋਂ ਅਸੀਂ ਚੌਪੀ ਵਿੱਚ ਇਹ ਗੱਲ ਪੜ੍ਹਨੇ ਹਾਂ, ਚੌਪੀ ਨਾਮ ਥੱਲੇ, ਕਿ ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸ਼ਿਵਜੀ ਅਵਤਾਰਾ, ਕਾਲ ਪਾਏ ਕਰ ਵਿਸ਼ਨ ਪ੍ਰਗਾਸਾ, ਸਗਲ ਕਾਲ ਕਾ ਕੀਆ ਤਮਾਸ਼ਾ। ਅਸੀਂ ਕਾਲ ਦੀ ਰਚਨਾ ਰੱਖ ਰਹੇ ਹਾਂ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਆਪਣੀ ਰਚਨਾ ਤੋਂ ਇਹ ਗੱਲ ਕਹਿੰਦੇ ਨੇ, ਕਾਲ ਅਕਾਲ ਖਸਮ ਕਾ ਕੀਆ। ਉਹ ਅਕਾਲ ਹੈ, ਕਾਲ ਤਾਂ ਹੈ ਹੀ ਨਹੀਂ। ਤੂੰ ਕਹਿੰਦੇ ਸਗਲ ਕਾਲ ਕਾ ਕੀ ਆਤਮਾਸ਼ਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਗੱਲ ਆਖ ਰਹੀ ਹੈ, ਗੁਰਮੁਖ ਸੰਗਤ ਸਭੇ ਵਿਚਾਰੋ, ਵਾਹੋ ਵਾਹੋ ਕਾ ਬੜਾ ਤਮਾਸ਼ਾ। ਕਾਲ ਦਾ ਤਮਾਸ਼ਾ ਤਾਂ ਹੈ ਨਹੀਂ, ਪਰ ਉਹ ਅਕਾਲ ਦਾ ਬਣਾਇਆ ਹੋਇਆ ਕਾਲ ਹੈ। ਇਹਦਾ ਮਤਲਬ, ਜਦੋਂ ਤੂੰ ਕਾਲ ਪਾਏ ਸ਼ਿਵਜੀ ਅਵਤਾਰਾ, ਕਾਲ ਪਾਏ ਕਰਮਿਸ਼ਨ ਪ੍ਰਗਾਸਾ, ਸਗਲ ਕਾਲ ਕਾ ਕੀ ਆਤਮਾਸ਼ਾ ਪੜ੍ਹਨਾ ਹੈ, ਤਾਂ ਫਿਰ ਇਹੋ ਹੀ ਨਜ਼ਰ ਆਉਂਦਾ ਜਿਵੇਂ ਤੈਨੂੰ ਅਕਾਲ ਦਾ ਪਤਾ ਨਾ ਹੋਵੇ।
सतगुरु ने बाणी विच क्यों आख्या? कहन लगे हालत की ये विवेकहीन होन करके कीते कहो मेरे समाने करनहार त्रिन जाने। विवेकहीन मनुख जरा वो बनाई हुई चीज मेर समार पहाड़ जिन्ना वड्डा मन लैंदा, पर जिहड़ा जिहड़ी चीज जिहड़ा बनाने वाला है उन्हू तीला ही समझदे। दोवां विच फर्क पै गया ना, कीते कहो मेरे समाने करनहार त्रिन जाने। ते गुरु अपनी रचना तो एक गल कहिंदे ने, कहिंदे ने करते नू जानना तां किते रह गया, करते दी किरत नू भी जानना औखा है। सतगुरु ने क्यों बारी अपनी रचना तो आख्या, जिहड़ी चीर किरत विच है, जिहड़ी शरीर धारी है, वो लफज दशरथ ने राम दे दिता है, पर गुरु तेग बहादुर साहब ने एक गल आख दिती, किवें केड़ी अजीब गल है, उन्हूं रावण दे नाल खड़ा कर दिता है। राम गयो पहला कह दिता है। एक पासे गुरबाणी आख रही है तू सदा सलामत निरंकार निरंकार प्रभ सदा सलामत, कह ना सके को तू कद का, वो तो सदा सलामत है। सेवक का भरपूर जुग जुग वाहगुरु तेरा सब सदका, तेरा बनाया होया संसार तू करता है, ते तेरी कुदरत नू भी जानना औखा है। यो कारण है गुरु नानक ते भी जदों सवाल होया ना कि हे मेरे नानक मैनू ये दसो भी यह सृष्टि कदों पैदा हुई कदों बनाई, ते सतगुरु ने बड़ा खूबसूरत जवाब दिता, कहन लगे वेल न पाई पंडिती जे होवे लेख पुराण, पंडितां नू की पता किरत कदों बनी के, वक्त न पायो कादियां जे लिखण लेख कुरान, काजियां नू की पता सृष्टि कदों बनी, वक्त न पायो कादियां जे लिखण लेख कुरान, थित वार ना जोगी जाने रुत माहू ना कोई जां, करता सृष्टि को साजे ओ आपे जाने सोई। पर केड़ी अजीब गल है, मनुख करते नू छड के किरत नू पूज रहा है। ते गुरु तेग बहादुर साहब ही आख रहे ने साधो रचना राम बनाई, ये तो नहीं राम तो मुनकर ने, ये तो नहीं राम साडा कोई विरोधी शब्द है। श्री गुरु ग्रंथ साहिब विच राम शब्द बहुत थावां ते, पर भुलेखा ओ लोग पा रहे ने जिहड़े आख रहे ने श्री गुरु ग्रंथ साहिब विच जिहड़ा राम है ओ रामचंद्र दा नाम ही है। पिछली बार मैं अर्ज कीती सी साडे भी आगू कुछ ये गल्लां प्रचार विच लिया रहे ने, पर जिथों तक उस राम दा सवाल है मेरा फैसला नहीं। गुरु तेग बहादुर पातशाह जी का कहन लगे इसलिए मैं रावण तो पहला राम का नाम लिया है, राम गयो रावण गयो, तो रावण के बराबर खड़ा कर दिता। फिर जे राम उत्ते उस राम का ही नाम जपया जा रहा, तो फिर रावण का भी जपो बराबर ने, राम गयो रावण गयो, जाको बहु परिवार कहो नानक थिर कछ नहीं, वो तो थिर कछ नहीं दे सवाल विच आ जाते ने, जिमें राम नहीं रहा तिवें रावण नहीं रहा, जिमें रावण नहीं रहा तिवें राम नहीं रहा। पर जिस राम की आपां गल बाबा कबीर जी की रचना तो अज विचार रहे हैं उत्थे बड़े स्पष्ट लफज ने, कबीर रामे राम कहो कहे पे नाहे बबेक, राम राम कहे कहे। बल्कि मैं तो एक बार ये कैलीफोर्निया की गल हुई है उत्थे ही इस टॉपिक आया सी कि की कारण है असी सब ने ना वक वक कीते ने, जदों असी एक गल मनने आ कोई बोले राम राम, कोई खुदा है, कोई सेवा गुसैया, कोई अल्लाह है,
ਵੱਖਰੇ ਵੱਖਰੇ ਨਾਮ ਨਾਲ ਪੁਕਾਰਨਾ ਇਹ ਗੱਲ ਵੱਖਰੀ ਹੈ, ਪਰ ਹੈ ਇੱਕੋ ਹੀ, ਅਸੀਂ ਇਹ ਗੱਲ ਮੰਨਦੇ ਹਾਂ। ਅਤੇ ਫਿਰ ਕੀ ਕਾਰਨ ਹੈ? ਅਸੀਂ ਵੀ ਉਸੇ ਲਾਈਨ ਵਿੱਚ ਖੜ੍ਹੇ ਹਾਂ। ਉਹ ਸਾਡੀ ਆਪਣੀ ਆਈਡੈਂਟੀ ਕਾਇਮ ਰੱਖਣ ਲਈ, ਕੌਮੀ ਆਈਡੈਂਟੀ ਕਾਇਮ ਰੱਖਣ ਲਈ ਸਾਡੇ ਆਗੂਆਂ ਦਾ ਫੈਸਲਾ ਹੈ। ਇਸੇ ਤਰ੍ਹਾਂ ਹਿੰਦੂ ਵੀਰਾਂ ਦੇ ਆਗੂਆਂ ਦਾ ਫੈਸਲਾ ਹੈ। ਭਾਈ ਗੁਰਦਾਸ ਜੀ ਨੇ ਐਵੇਂ ਨਹੀਂ ਆਖਿਆ, ਕਹਿਣ ਲੱਗੇ ਏਕ ਨਾਮ ਦੋਏ ਰਾਹ ਭੁਲਾਣੇ, ਰਾਮ ਰਹੀਮ ਕਹਾਏ। ਇੱਕ ਰਾਮ ਆਖ ਰਿਹਾ ਸੀ, ਦੂਜੇ ਨੇ ਆਖਿਆ ਮੈਂ ਰਾਮ ਨਹੀਂ ਕਹਿਣਾ, ਜੇ ਮੈਂ ਰਾਮ ਕਹਿਤਾ ਮੈਂ ਤਾਂ ਹਿੰਦੂ ਹੋ ਗਿਆ, ਮੈਨੂੰ ਕਿਤੇ ਲੋਕ ਹਿੰਦੂ ਨੂੰ ਕਹਿ। ਸਾਨੂੰ ਵੀ ਕਹਿਣ ਲੱਗ ਪਏ, ਕਿਉਂਕਿ ਸਾਡੇ ਲੋਕ ਵੀ ਇਸ ਭੁਲੇਖੇ ਵਿੱਚ ਪੈ ਗਏ ਕਿ ਖੌਰੇ ਅਸੀਂ ਕਿਸ ਰਾਮ ਨੂੰ, ਗਿਆਨਹੀਨ ਅਗਿਆਨ ਪੂਜਾ ਸ਼ੁਰੂ ਹੋ ਗਈ। ਅਤੇ ਮੈਂ ਅਰਜ਼ ਕੀਤੀ ਸੀ, ਭਾਈ ਗੁਰਦਾਸ ਨੇ ਬੜੀ ਖੂਬਸੂਰਤ ਗੱਲ ਕਹੀ, ਕਹਿਣ ਲੱਗੇ ਇੱਕ ਨੇ ਆਖਿਆ ਰਾਮ ਅਤੇ ਦੂਜੇ ਨੇ ਆਖਿਆ ਮੈਂ ਹੁਣ ਰਾਮ ਨਹੀਂ ਕਹਿਣਾ, ਜੇ ਮੈਂ ਆਖਿਆ ਤਾਂ ਮੈਂ ਵੀ ਹਿੰਦੂ ਹੋ ਗਿਆ, ਫਿਰ ਤੂੰ ਕੀ ਕਹੇਗਾ? ਉਹਨੇ ਆਖਿਆ ਹਾ ਹਾ ਵਿੱਚ ਲਾ ਦੇਣਾ, ਵੱਖਰਾ ਕਰ ਲੈਣਾ, ਰਾਮ ਨੂੰ ਨਹੀਂ ਕਹਿਣਾ ਮੈਂ ਰਹੀਮ ਕਹਿ ਦਿਆਂਗਾ। ਹੁਣ ਇਸਲਾਮ ਜਿਹੜਾ ਰਹੀਮ ਤਾਂ ਕਹਿੰਦਾ, ਰਾਮ ਨਹੀਂ ਕਹਿੰਦਾ। ਰਾਮ ਰਹੀਮ ਕਹਾਏ, ਏਕ ਨਾਮ ਦੋਏ ਰਾਹ ਭੁਲਾਣੇ, ਦੋ ਵੱਖਰੇ ਵੱਖਰੇ ਰਸਤੇ ਬਣਾ ਲਏ, ਰਾਹ ਇੱਕੋ ਹੀ ਸੀ, ਏਕ ਨਾਮ ਇੱਕੋ ਨਾਮ ਦਾ ਰਾਹ ਸੀ। ਹੁਣ ਉਸ ਗੱਲ ਨੂੰ ਕੀ ਅਸੀਂ ਨਹੀਂ ਵਰਤਿਆ? ਹੁਣ ਜੇ ਸਾਨੂੰ ਕੋਈ ਆਖੇ ਰਾਮ ਰਾਮ ਕਹੋ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ 'ਚੋਂ ਛੱਡ ਨਹੀਂ ਸਕਦੇ, ਕੀਰਤਨੀ ਸ਼ਬਦ ਵੀ ਪੜ੍ਹਦੇ ਨੇ, ਰਾਮ ਰਾਮ ਬੋਲ, ਰਾਮ ਰਾਮ ਤਿਆਗੋ ਮਨ ਕੇ ਸਗਲ, ਕੰਮ ਛੱਡ ਦਿਓਗੇ? ਪਰ ਸਕਾਰਤ ਉਹ ਇਹ ਚੀਜ਼ ਵੱਖਰੇਪਣ ਦੀ, ਇਹ ਕੇਵਲ ਆਪਣੀ ਆਈਡੈਂਟੀ ਲਈ ਮਨੁੱਖਤਾ ਨੇ। ਜੇ ਮੁਸਲਮਾਨ ਨੇ ਰਾਮ ਨੂੰ ਵੱਖਰਾ ਬਣਾ ਕੇ ਅਤੇ ਰਹੀਮ ਨੂੰ ਵੱਖਰਾ ਕਰ ਲਿਆ, ਅਤੇ ਅਸੀਂ ਵੀ ਕਈ ਵਾਰ, ਸਾਡੇ ਸਾਹਮਣੇ ਸਵਾਲ ਇਹ ਆਉਂਦਾ ਹੈ ਕਿ ਵਾਹਿਗੁਰੂ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਕੇਵਲ 16 ਵਾਰੀ ਹੈ, ਉਹ ਵੀ ਦੋ ਰੂਪਾਂ ਵਿੱਚ, ਇੱਕ ਸਿਹਾਰੀ ਨਾਲ, ਇੱਕ ਮੁਕਤੇ ਨਾਲ, ਹਾਹੇ ਦੇ ਹਾਹੇ ਮੁਕਤੇ ਨਾਲ, ਇੱਕ ਹਾਏ ਸਿਹਾਰੀ ਨਾਲ, ਵਾਹਿਗੁਰੂ ਅਤੇ ਵਾਹਿਗੁਰੂ 16 ਵਾਰੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਜਿਹੜਾ ਹੈ ਉਹ ਸੈਂਕੜੇ ਵਾਰੀ ਹੈ, ਅਸੀਂ ਕਿਉਂ ਨਹੀਂ ਕਹਿੰਦੇ? ਔਰ ਜਿਹੜਾ ਆਇਆ ਵੀ ਹੈ ਉਹ ਵੀ ਸਵਈਆਂ ਵਿੱਚ ਹੈ, ਸਿਰਫ ਵਾਹਿਗੁਰੂ ਸ਼ਬਦ ਕਿਉਂ ਕਹਿੰਦੇ ਹਾਂ? ਅਸੀਂ ਚੋਣ ਕੀਤੀ ਇਸ ਲਈ, ਸਾਨੂੰ ਜੇ ਉਹ ਰਾਮ ਕਹਿੰਦਾ ਹੈ, ਉਹ ਰਹੀਮ ਕਹਿੰਦਾ ਹੈ, ਜੇ ਅਸੀਂ ਰਾਮ ਕਹਾਂਗੇ ਹਿੰਦੂ ਬਣ ਜਾਵਾਂਗੇ, ਜੇ ਰਹੀਮ ਕਹਾਂਗੇ ਮੁਸਲਮਾਨ ਲੋਕਾਂ ਦਾ ਬਣ ਜਾਣਗੇ। ਅਸੀਂ ਇੱਕ ਤੀਜਾ ਨਾਮ ਵਰਤਣਾ, ਅਸੀਂ ਭਾਵੇਂ ਥੋੜ੍ਹਾ ਜ਼ਿਆਦਾ ਅਸੀਂ ਵਾਹਿਗੁਰੂ ਕਹਿਣਾ ਸ਼ੁਰੂ ਕਰ ਦਿੱਤਾ ਹੈ ਨਾ। ਇਹ ਸਾਰੀਆਂ ਗੱਲਾਂ ਸਾਡੀ ਆਪਣੀ ਵਿਚਾਰ ਦੀਆਂ, ਆਪਣੀ, ਮੇਰਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਆਈਡੈਂਟੀ ਛੱਡ ਦੀ, ਕੌਮੀ ਵਿਸ਼ੇ ਨਾਲ ਅਸੀਂ ਆਪਣੀ ਆਈਡੈਂਟੀ ਨਹੀਂ ਛੱਡ ਸਕਦੇ, ਉਹ ਇੱਕ ਵੱਖਰੀ ਆਪਣੀ ਪਛਾਣ ਹੈ। ਪਰ ਜਿੱਥੋਂ ਤੱਕ ਮਹਾਨ ਅਕਾਲ ਪੁਰਖ ਦੀ ਮਰਿਆਦਾ ਦਾ ਮਸਲਾ ਹੈ, ਉੱਥੇ ਇੱਕ ਗੱਲ ਮੰਨਣੀ ਜ਼ਰੂਰੀ ਹੈ ਕਿ ਜਿਹੜਾ ਏਕ ਅਨੇਕੈ ਮਿਲ ਗਿਆ, ਆਰਾਮ ਕੌਣ ਹੈ ਜਿਹੜਾ ਅਨੇਕਾਂ ਪੁਰਸ਼ਾਂ ਵਿੱਚ ਹਰ ਸੰਸਾਰ ਦੇ ਜੀਵ ਵਿੱਚ ਬੈਠਾ ਹੈ, ਅਤੇ ਇਸੇ ਲਈ ਉਹਦਾ ਇਤਿਹਾਸ ਕੋਈ ਨਹੀਂ, ਉਹ ਕੇਵਲ ਅਹਿਸਾਸ ਹੈ, ਇਤਿਹਾਸ ਕੋਈ ਨਹੀਂ। ਪਰ ਉਹਨੂੰ ਜਾਣਿਆ, ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਨੇੜੇ ਨੇੜੇ ਸਭ ਕੋ ਕਹੇ ਗੁਰਮੁਖ ਭੇਦ ਕੋ ਵਿਰਲਾ ਲਹੇ। ਉਹ ਜਿਹੜਾ ਭੇਦ ਸੀ ਨਾ, ਜਿਹੜਾ ਕੱਲ੍ਹ ਪਿਛਲੇ ਸਲੋਕ ਵਿੱਚ ਆਇਆ ਸੀ, ਰਾਮ ਕਹਿਣ ਮੈਂ ਭੇਦ ਹੈ ਤਾਮ, ਉਹ ਜਿਹੜਾ ਭੇਦ ਕਿਸੇ ਨੂੰ ਨਹੀਂ ਮਿਲ ਰਿਹਾ, ਹਰ ਕੋਈ ਆਪਣੀ ਆਈਡੈਂਟੀ ਵਿੱਚ ਪਿਆ ਹੋਇਆ ਹੈ, ਅਤੇ ਉਹਦਾ ਨਤੀਜਾ ਇਹ ਨਿਕਲਿਆ ਕਿ ਅਸੀਂ ਜਿਹੜਾ ਸਰਬ ਸਮਾਨਾ ਰਾਮ ਹੈ ਉਹਦੇ ਤੋਂ ਵਿਛੜ ਰਹੇ ਹਾਂ। ਅਸੀਂ ਰਾਮ, ਉਹਨਾਂ ਨੇ ਰਾਮ ਚੰਦਰ ਨੂੰ ਰਾਮ ਮੰਨ ਲਿਆ, ਉਹਨਾਂ ਰਹੀਮ ਮੰਨ ਲਿਆ, ਅਤੇ ਗੁਰੂ ਸਾਹਿਬ ਬਾਬਾ ਕਬੀਰ ਜੀ ਨੇ ਬੜੀ ਖੂਬਸੂਰਤ ਗੱਲ ਕਹੀ, ਕਹਿਣ ਲੱਗੇ ਤੂੰ ਰਾਮ ਕਹਿ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਰਾਮ ਕਹਿਣ ਤੋਂ ਪਰਹੇਜ਼ ਨਹੀਂ ਕਰਦਾ, ਪਰ ਇੱਕ ਵਿਸ਼ਵਾਸ ਨਾਲ ਕਹਿ ਕਿ ਮੈਂ ਰਾਮ ਚੰਦਰ ਨੂੰ ਰਾਮ ਨਹੀਂ ਕਹਿ ਰਿਹਾ, ਉਹ ਤਾਂ ਦਸ਼ਰਥ ਦਾ ਬੇਟਾ ਹੈ, ਉਹਦਾ ਨਾਮ ਤਾਂ ਬਾਪੂ ਨੇ ਰਾਮ ਲਿਖਿਆ,
ਲਕਸ਼ਮਣ ਦਾ ਨਾਂ ਨਹੀਂ ਰੱਖਿਆ, ਭਰਤ ਦਾ ਨਾਂ ਨਹੀਂ ਰੱਖਿਆ, ਇੱਕ ਪੁੱਤਰ ਦਾ ਨਾਂ ਰਾਮ ਰੱਖਿਆ। ਉਹ ਤਾਂ ਦਸ ਉਹ ਤਾਂ ਕੁਸ਼ਲਿਆ ਦਾ ਬੇਟਾ ਹੈ। ਅਤੇ ਮੈਂ ਉਸ ਰਾਮ ਦੀ ਗੱਲ ਕਰਨਾ ਜਿਹਦੇ ਬਾਰੇ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਨਾ ਉਹ ਜੋਗੀ, ਨਾ ਵਧੂਤਾ, ਨਾ ਉਸ ਮਾਏ, ਨਾ ਕਾਹੂ ਪੂਤਾ, ਉਹਦੀ ਮਾਂ ਹੀ ਕੋਈ ਨਹੀਂ, ਉਹ ਕਿਸੇ ਦਾ ਪੈਦਾ ਕੀਤਾ ਹੋਇਆ ਨਹੀਂ। ਆਪਾਂ ਰੋਜ਼ ਪੜ੍ਹਨੇ ਵੀ ਹਾਂ ਕਿ ਉਹ ਆਪੇ ਆਪਣੇ ਆਪ ਤੋਂ ਪੈਦਾ ਹੈ, ਸਵੈ ਭੰਗ ਹੈ। ਇਸੇ ਲਈ ਆਰੰਭ ਵਿੱਚ ਹੀ ਸਵੈ ਭੰਗ ਨੂੰ ਆਖਿਆ ਗਿਆ। ਸਵੈ ਭੰਗ ਦਾ ਮਤਲਬ ਹੁੰਦਾ ਹੈ ਆਪਣੇ ਆਪ ਤੋਂ ਪੈਦਾ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਜਿਹੜਾ ਸਾਰਿਆਂ ਵਿੱਚ ਵੱਸਦਾ ਹੈ, ਕੋਈ ਵੀ ਉਸ ਰਾਮ ਤੋਂ ਵੱਖ ਨਹੀਂ। ਅਤੇ ਜਿਹੜਾ ਰਾਮ ਸਮੇਂ ਨਾਲ ਪੈਦਾ ਹੋਇਆ, ਸਮੇਂ ਨਾਲ ਚਲਾ ਗਿਆ, ਉਹ ਤਾਂ ਸਰੀਰ ਧਾਰੀ ਹੈ। ਹਰ ਸਰੀਰ ਲਈ ਸਮਾਂ ਨਿਸ਼ਚਿਤ ਹੈ। ਜਦੋਂ ਸਰੀਰ ਜਾਂਦਾ ਤਾਂ ਉਦੋਂ ਮੈਂ ਵੇਖਿਆ, ਅੱਜ ਵੀ ਜਿਹੜੇ ਲੋਕ ਉਹਦੀ ਫੋਟੋ ਘਰ ਵਿੱਚ ਲਾਉਂਦੇ ਨੇ, ਉੱਥੇ ਦੋ ਤਾਰੀਖਾਂ ਲਿਖ ਦਿੰਦੇ ਨੇ ਥੱਲੇ, ਇੱਕ ਤਾਰੀਖ ਜਨਮ ਦੀ, ਇੱਕ ਤਾਰੀਖ ਮਰਨ ਦੀ। ਪਰ ਇੱਕ ਖਿਆਲ ਕਰਿਓ, ਰੱਬ ਦੀ ਇਸੇ ਲਈ ਤਸਵੀਰ ਵੀ ਕੋਈ ਨਹੀਂ, ਕਿਉਂਕਿ ਉਸ ਤਸਵੀਰ ਦੇ ਥੱਲੇ ਕੀ ਲਿਖੋਗੇ, ਰੱਬ ਕਦੋਂ ਜੰਮਿਆ, ਰੱਬ ਕਦੋਂ ਮਰਿਆ। ਅਤੇ ਗੁਰੂ ਕਹਿੰਦੇ, ਨਾ ਉਹ ਮਰੇ, ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੇ ਭੋਗ, ਗੁਣੇ ਹੋ ਹੋਰ ਨਾ ਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਇਹੋ ਹੀ ਗੱਲ ਬਾਬਾ ਕਬੀਰ ਜੀ ਨੇ ਆਖੀ। ਕਹਿਣ ਲੱਗੇ, ਜੋ ਕੁਝ ਮਰਜ਼ੀ ਕਹੇ, ਆਰਾਮ ਕਹੇ, ਰਹੀਮ ਕਹੇ, ਤੇਰੇ ਮਨ ਵਿੱਚ ਆਵੇ ਵਾਹਿਗੁਰੂ ਕਹੇ, ਜੋ ਕੁਝ ਕਹੇ, ਜੋ ਤੈਨੂੰ ਰਾਸ ਆਉਂਦਾ, ਉਹ ਸਾਰਿਆਂ ਵਿੱਚ ਵੱਸ ਰਿਹਾ, ਉਹ ਰਾਮ ਵਾਲਿਆਂ ਵਿੱਚ ਵੀ, ਉਹ ਰਹੀਮ ਵਾਲਿਆਂ ਵਿੱਚ ਵੀ, ਉਹ ਵਾਹਿਗੁਰੂ ਵਾਲਿਆਂ ਵਿੱਚ ਵੀ, ਉਹ ਸਾਰਿਆਂ ਵਿੱਚ ਵੱਸ ਰਿਹਾ। ਤੂੰ ਉਸ ਰਾਮ ਨੂੰ ਰਾਮ ਕਹਿ, ਕਿਸੇ ਮਾਤਾ ਪਿਤਾ ਦੇ ਜਨਮ ਦਿੱਤੇ ਹੋਏ ਕਿਸੇ ਰਾਮ ਨੂੰ, ਜਿਹਦੇ ਆਉਣ ਦੀ ਵੀ ਤਾਰੀਖ ਹੈ, ਜਾਣ ਦੀ ਵੀ ਤਾਰੀਖ ਹੈ, ਜਿਹਦੇ ਬਾਰੇ ਗੁਰੂ ਤੇਗ ਬਹਾਦਰ ਸਾਹਿਬ ਵੀ ਇਹ ਗੱਲ ਆਖ ਰਹੇ ਨੇ, ਰਾਮ ਗਇਓ ਰਾਵਣ ਗਇਓ, ਜਾਂ ਕੋ ਬਹੁ ਪਰਿਵਾਰ, ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਬਾਬਾ ਕਬੀਰ ਜੀ ਨੇ ਇਹੋ ਗੱਲ ਗਿਆਨ ਦੀ ਸਾਨੂੰ ਝੋਲੀ ਪਾਈ ਅਤੇ ਆਖਣ ਲੱਗੇ, ਰਾਮ ਕਹੇ ਪਰ ਵਿਵੇਕ ਨਾਲ, ਗਿਆਨ ਨਾਲ ਵਿਚਾਰ ਕਰ, ਤੂੰ ਕਿਸ ਰਾਮ ਨੂੰ ਆਰਾਮ ਕਹਿ ਰਿਹਾ। ਇਹੋ ਗੱਲ ਬਾਬਾ ਕਬੀਰ ਜੀ ਨੇ ਆਖੀ। ਕਹਿਣ ਲੱਗੇ, ਕਬੀਰ ਰਾਮ ਰਾਮ ਕਹੋ, ਰਾਮ ਰਾਮ ਕਹੋ, ਕਹਿਬੇ ਮਾਹੇ ਬਬੇ, ਕਹਿਬੇ ਮਾਹੇ ਬਬੇ, ਇੱਕ ਅਨੇਕ ਮਿਲ ਗਿਆ। ਇੱਕ ਉਹ ਹੈ ਜਿਹੜਾ ਸਾਰਿਆਂ ਵਿੱਚ ਸਮਾਇਆ ਹੋਇਆ, ਮਿਲਿਆ ਹੋਇਆ ਹੈ, ਅਤੇ ਇੱਕ ਉਹ ਹੈ ਜਿਹੜਾ ਇੱਕੋ ਸਰੀਰ ਵਿੱਚ ਸਮੇਂ ਨਾਲ ਆਇਆ ਹੈ ਅਤੇ ਸਮੇਂ ਨਾਲ ਚਲਾ ਗਿਆ। ਦੱਸ ਤੂੰ ਕਿਹਨੂੰ ਰਾਮ ਕਹੇਗਾ। ਇੱਕ ਅਨੇਕ ਮਿਲ ਗਿਆ, ਇੱਕ ਸਮਾਨਾ ਏਕ, ਰਾਮ ਰਾਮ ਕਹੋ, ਕਬੀਰ ਰਾਮ ਰਾਮ ਕਹੋ, ਰਾਮ ਰਾਮ।